ਮਾਫ਼ ਕਰ। ਕਹਿਣ ਦਾ ਮਤਲਬ ਇਹ ਕਿ ਜੇ ਤੁਸੀਂ ਮਾਫ਼ ਕਰੋਗੇ ਤਾਂ ਖੁਦਾ ਤੁਹਾਨੂੰ ਵੀ ਮਾਫ਼ ਕਰੇਗਾ। ਪਰ ਅੱਜ ਦਾ ਮੇਨ ਟੌਪਿਕ ਕੀ ਆ? ਅੱਜ ਦੋ ਟੌਪਿਕ ਆ ਕਿ ਪ੍ਰਭੂ ਦਾ ਮਹਾਨ ਆਦੇਸ਼ ਕੀ ਆ ਕਿ ਤੋਬਾ ਕਰੋ, ਸਵਰਗ ਦਾ ਰਾਜ ਨੇੜੇ ਆ, ਗਾਲਾਂ ਨਹੀਂ ਕੱਢਣੀਆਂ। ਹੁਣ ਇੱਥੇ ਲਿਖਿਆ ਕਿ ਪ੍ਰਭੂ ਨੇ ਗਾਲਾਂ ਖਾ ਕੇ ਗਾਲਾਂ ਨਹੀਂ ਦਿੰਦਾ ਸੀ, ਸਗੋਂ ਆਪਣੇ ਆਪ ਨੂੰ ਕਿਤੇ ਹੱਥ ਸੌਂਪਦਾ ਸੀ। ਜਿਹੜਾ ਜਤੌਰੀ ਜਨੋ ਕੀ ਆ, ਆਪਣੀ ਲੜਾਈ ਆਪ ਨਾ ਲੜੋ। ਬਹੁਤ ਸਾਰੀਆਂ ਸਟੋਰੀਆਂ ਜਿਹੜੀਆਂ ਮੈਂ ਤੁਹਾਨੂੰ ਬਾਈਬਲ ਦੇ ਵਿੱਚੋਂ ਦੱਸ ਸਕਦਾ, ਪਰ ਸਮਾਂ ਨਹੀਂ ਹੈ। ਔਰ ਬਾਈਬਲ ਜੀ ਕਹਿੰਦਾ ਸਮੇਂ ਦੀ ਕਦਰ ਕਰੋ ਜੋ ਦਿਨ ਬੁਰੇ ਆ। ਇਸ ਕਰਕੇ ਮੈਂ ਇੱਕ ਵਚਨ ਹੋਰ ਪੜਾਂਗਾ, ਇਫਸੀਆਂ ਖੋਲ ਲਿਆ। ਆਪਣੇ ਘਰਾਂ ਦੇ ਵਿੱਚ ਲਗਾਤਾਰ ਬਾਈਬਲ ਰੀਡਿੰਗ ਬਣੇ ਰਹੋ, ਕਿਉਂਕਿ ਬਾਈਬਲ ਪੜ੍ਹਨ ਤੋਂ ਬਿਨਾਂ ਅਸੀਂ ਬਲੈਸ ਨਹੀਂ ਹੋ ਸਕਦੇ। ਇਫਸੀਆਂ ਖੋਲੋ 18। ਪ੍ਰਭੂ ਕਹਿੰਦੇ ਕਿ ਆਤਮਾ ਦੇ ਨਾਲ ਕੀ ਹੋਵੋ, ਭਰਪੂਰ ਯਾਨੀ ਕਿ 11 ਭਾਸ਼ਾ ਦੇ ਵਿੱਚ ਪ੍ਰੇਰ ਕਰੋ, ਆਤਮਿਕ ਬਣੋ। ਹਾਂਜੀ, ਪਵਿੱਤਰ ਬਾਈਬਲ ਦੀ ਕਰਨੀ ਹੈ ਕਿ ਸੁਣਨ ਵਾਲਿਆਂ ਦੀ ਉੱਨਤੀ ਹੋਵੇ, ਤਰੱਕੀ ਹੋਵੇ। ਅਸੀਂ ਤਰੱਕੀ ਵਾਲੇ ਪਾਸੇ ਜਾਣਾ, ਔਰ ਪਰਮੇਸ਼ੁਰ ਹਰ ਗੱਲ ਸਾਨੂੰ ਬਚਨ ਚ ਦੱਸਦੇ ਆ। ਬਹੁਤ ਸਾਰੇ ਬਚਨ ਆ, ਪਰ ਅੱਜ ਮੇਨ ਕੀ ਆ, ਸਾਨੂੰ ਆਪਣੇ ਦੇਸ਼ ਦੀਆਂ ਸਰਕਾਰਾਂ ਦੇ ਵੀ ਅਧੀਨ ਰਹਿਣ ਦੀ ਲੋੜ ਆ, ਔਰ ਕਿਸੇ ਵੀ ਦੇ ਖਿਲਾਫ਼ ਨਹੀਂ ਬੋਲਣਾ, ਕਿਸੇ ਦੀ ਕੋਈ ਵੀ ਉਹਦਾ ਆਦਰ ਕਰਨਾ, ਹਰ ਇੱਕ ਦੀ ਪੂਰੀ ਇੱਜ਼ਤ ਕਰਨੀ ਹੈ। ਜੇ ਤੁਸੀਂ ਇੱਜ਼ਤ ਕਰੋਗੇ ਤਾਂ ਪ੍ਰਭੂ ਤੁਹਾਡੀ ਵੀ ਇੱਜ਼ਤ ਕਰੇਗਾ, ਜੇ ਤੁਸੀਂ ਉਹਨਾਂ ਦੀ ਇੱਜ਼ਤ ਨਹੀਂ ਕਰੋਗੇ ਤਾਂ ਪਰਮੇਸ਼ੁਰ ਤੁਹਾਡੀ ਵੀ ਕਦੇ ਇੱਜ਼ਤ ਨਹੀਂ ਕਰੇਗਾ। ਕੋਈ ਬੰਦਾ ਸੋਚੇ ਕਿ ਮੈਂ ਇੰਨੀ ਇੱਜ਼ਤ ਨਹੀਂ ਬੋਲਾਂਗਾ, ਮੇਰੀ ਇੱਜ਼ਤ ਹੋਏਗੀ ਉਹਦੀ ਕਦੇ ਨਹੀਂ ਹੋਏਗੀ, ਕਿਉਂਕਿ ਇੱਜ਼ਤ ਉਹੀ ਕਰਾਵੇਗਾ ਜਿਹੜਾ ਦੂਸਰੇ ਦੀ ਇੱਜ਼ਤ ਕਰੇਗਾ। ਆਮੀਨ। ਖੁਦਾ ਤੁਹਾਨੂੰ ਬਲੈਸ ਕਰੇ ਅੱਜ ਦੇ ਬੱਚੇ ਦੁਆਰਾ, ਔਰ ਪ੍ਰਭੂ ਦਾ ਮਹਾਨ ਆਦੇਸ਼ ਕਿ ਤੁਸੀਂ ਸਰਬੱਤ ਕੌਮਾਂ 'ਚ ਪਰਮੇਸ਼ੁਰ ਦੇ ਚੇਲੇ ਬਣਾਓ, ਉਹਨਾਂ ਨੂੰ ਪਿਤਾ ਪੁੱਤਰ ਪਵਿੱਤਰ ਆਤਮਾ ਦੇ ਨਾਂ 'ਚ ਬਪਤਿਸਮੇ ਦੋ, ਜੋ ਸਵਰਗ ਦਾ ਰਾਜ ਨੇੜੇ ਹੈ। ਆਮੀਨ। ਉਹ ਸਭ ਅਸੀਂ ਮਿਲ ਕੇ ਇੱਕ ਭਜਨ ਗਾਵਾਂਗੇ, ਲਾਸਟ ਵਿੱਚ ਅਸੀਂ ਫਾਇਰ ਪ੍ਰੇਅਰ ਕਰਾਂਗੇ, ਔਰ ਅੱਜ ਦੀ ਜੋ ਤੁਸੀਂ ਪ੍ਰੋਫੈਸੀ ਨੂੰ ਸੁਣਿਆ ਵਾ ਮੇਰੇ ਜੀ ਸਾਥੀ, ਉਹ ਬਹੁਤ ਜਲਦ ਹੋਏਗਾ। ਪਰ ਜੇ ਤੁਸੀਂ ਬਚਣਾ ਚਾਹੁੰਦੇ ਜੇ ਤਾਂ ਫਿਰ ਖੁਦਾ ਦੇ ਨਾਲ ਬਣੇ ਵਾ। ਬਹੁਤ ਸਾਰੇ ਭੁਕਮ ਆਉਣਗੇ, ਮਹਾਂਮਾਰੀਆਂ ਆਉਣਗੀਆਂ, ਕੰਨਾਂ ਵਿੱਚ ਆਵਾਜ਼ਾਂ ਪ੍ਰਭੂ ਜੀ ਕਰਕੇ ਬਹੁਤ ਸਾਰੇ ਲੋਕਾਂ 'ਤੇ ਪੈਂਦੀਆਂ ਵਾ। ਪਰਮੇਸ਼ੁਰ ਦੀ ਮਹਿਮਾ ਦੇ ਵਾਸਤੇ ਇੱਕ ਭਜਨ ਗਾਵਾਂਗੇ।